ਜੀ ਸਤਿ ਸ਼੍ਰੀ ਅਕਾਲ ਜੀ। ਆਪ ਸਾਰਿਆਂ ਦਾ ਸਵਾਗਤ ਹੈ ਰੇਰ ਕਲੱਬ ਸਟੂਡੀਓਜ਼ ਵਿੱਚ। ਅੱਜ ਅਸੀਂ ਸਿੱਖਾਂਗੇ ਬਲੈਂਡਰ ਕਿੱਦਾਂ ਇੰਸਟਾਲ ਕਰਨਾ ਆਪਣੇ ਪੀਸੀ ਵਿੱਚ ਜਾਂ ਫਿਰ ਮੈਕਬੁੱਕ 'ਚ। ਤੁਸੀਂ ਆਪਣਾ ਕੋਈ ਵੀ ਬਰਾਊਜ਼ਰ ਖੋਲ ਕੇ ਗੂਗਲ ਤੇ ਜਾ ਕੇ ਬਲੈਂਡਰ ਸਰਚ ਮਾਰਨਾ ਤੇ ਸਭ ਤੋਂ ਪਹਿਲੀ ਵੈਬਸਾਈਟ www.blender.org ਓਪਨ ਕਰਕੇ ਤੁਸੀਂ ਦੇਖ ਸਕਦੇ ਹੋ ਬਲੈਂਡਰ ਇੱਕ ਫ੍ਰੀ ਟੂ ਯੂਜ਼ ਓਪਨ ਸੋਰਸ ਪਲੇਟਫਾਰਮ ਹੈ ਤੇ ਤੁਸੀਂ ਸਾਈਕਲ ਰੈਂਡਰ ਇੰਜਨ ਯੂਜ਼ ਕਰਨਾ ਜਿਹੜਾ ਕਿ ਫ੍ਰੀ ਆ। ਦੋਨਾਂ ਨੂੰ ਸਪੋਰਟ ਕਰਦਾ CPU ਐਂਡ GPU ਨੂੰ। ਤੁਸੀਂ ਇੱਥੇ ਮਾਡਲਿੰਗ ਕਰ ਸਕਦੇ ਹੋ, ਸਕਲਪਚਿੰਗ ਕਰ ਸਕਦੇ ਹੋ, UV ਮੈਪਿੰਗ ਕਰ ਸਕਦੇ ਹੋ, VFX ਕਰ ਸਕਦੇ ਹੋ, ਐਨੀਮੇਸ਼ਨ, ਰਿਗਿੰਗ, ਐਵਰੀਥਿੰਗ। ਤੇ ਇੱਥੇ ਡਾਊਨਲੋਡ ਦੇ ਆਪਸ਼ਨ ਤੇ ਜਾ ਕੇ ਇਹ ਫॉर ਵਿੰਡੋਜ਼, ਕਿਉਂਕਿ ਮੇਰਾ ਲੈਪਟਾਪ ਵਿੰਡੋਜ਼ ਤੇ ਆ। ਤੇ ਜੇ ਤੁਸੀਂ ਐਪਲ ਦੇ ਯੂਜ਼ਰ ਹੋ, ਮੈਕ ਦੇ ਲਈ ਕੁਝ ਜ਼ਿਆਦਾ ਵੱਡਾ ਸੈਟਅਪ ਨਹੀਂ ਆ। ਔਰ ਸਿਲੀਕਨ ਐਪਲ ਲਈ ਵੀ 197 MB ਦਾ, ਫੁੱਲ ਲਿਨਕਸ ਲਈ 215 MB। ਤੇ ਅਸੀਂ ਇੱਥੇ 3.4.1 ਯੂਜ਼ ਕਰਾਂਗੇ ਡਾਊਨਲੋਡ। ਤੇ ਜਿੱਦਾਂ ਕਿ ਪੌਪਅਪ ਹੋ ਗਿਆ, ਕਿਤੇ ਵੀ ਸੇਵ ਕਰ ਸਕਦੇ ਡਾਊਨਲੋਡ, ਸੇਵ। ਤੇ ਸੈਟਅਪ ਪੌਪਅਪ ਹੋ ਗਿਆ, ਓਪਨ ਹੋ ਗਿਆ। ਦੈਨ ਕਲਿੱਕ ਔਨ ਨੈਕਸਟ, ਅਸੈਪਟ, ਨੈਕਸਟ। ਸੀ 'ਚ ਇੰਸਟਾਲ ਕਰਨਾ ਸੀ 'ਚ ਕਰ ਸਕਦੇ ਹੋ, ਕੋਈ ਸੀ 'ਚ ਜਗ੍ਹਾ ਨਹੀਂ, DEF ਜਿਹੜੀ ਮਰਜ਼ੀ ਡਰਾਈਵ 'ਚ ਕਰ ਸਕਦੇ ਹੋ। ਨੈਕਸਟ ਇੰਸਟਾਲ। ਸੈਟਅਪ ਨੂੰ ਥੋੜਾ ਟਾਈਮ ਲੱਗੂਗਾ, ਮੈਂ ਪੌਜ਼ ਕਰ ਦਿੰਦਾ ਵੀਡੀਓ। ਸੈਟਅਪ ਸਾਡਾ ਫਿਨਿਸ਼ ਹੋ ਗਿਆ, ਕਲਿੱਕ ਔਨ ਫਿਨਿਸ਼। ਤੇ ਇੱਥੇ ਸਾਡੇ ਕੋਲ ਆ ਗਿਆ ਬਲੈਂਡਰ 3.4। ਓਪਨ ਕਰੋ। ਫਸਟ ਟਾਈਮ ਤੁਹਾਨੂੰ ਕੁਛ ਇੱਦਾਂ ਦੀ ਵਿੰਡੋਜ਼ ਮਿਲੇਗੀ। ਵਰਜ਼ਨ ਹੈਗਾ 3.4.1। ਲੈਂਗੁਏਜ ਤੁਸੀਂ ਇੰਗਲਿਸ਼ ਯੂਜ਼ ਕਰਨੀ ਆ। ਸ਼ਾਰਟਕਟਸ ਬਲੈਂਡਰ ਤੇ ਥੀਮ ਜਿੱਦਾਂ ਤੁਸੀਂ ਜੇ ਮਾਇਆ ਯੂਜ਼ ਕਰਦੇ, ਮਾਇਆ ਦੀ ਥੀਮ ਯੂਜ਼ ਕਰ ਸਕਦੇ ਆ, ਚੇਂਜ ਹੋ ਰਹੀ ਹੈ ਪਿੱਛੇ। ਜਾਂ ਫਿਰ ਡਾਰਕ ਕਰ ਸਕਦੇ ਆ, ਵਾਈਟ, ਜੇ ਤੁਹਾਨੂੰ ਵਾਈਟ ਪਸੰਦ ਆ, ਪਰ ਮੈਂ ਜ਼ਿਆਦਾ ਬਾਈ ਡਿਫਾਲਟ ਯੂਜ਼ ਕਰਦਾ ਬਲੈਂਡਰ ਡਾਰਕ। ਤੇ ਸੇਵ ਨਿਊ ਸੈਟਿੰਗ ਐਂਡ ਕਲਿੱਕ ਔਨ ਜਨਰਲ। ਤੇ ਆ ਮੇਨ ਸੈਟਅਪ ਬਲੈਂਡਰ ਦੀ ਹੋਮ ਸਕਰੀਨ, ਇਹ ਮੇਨ ਬਾਕਸ, ਡਿਫਾਲਟ ਕਿਊਬ, ਇਹ ਸਾਡਾ ਕੈਮਰਾ, ਰਾਈਟ ਸਾਈਡ ਕੈਮਰਾ ਹਾਈਲਾਈਟ ਹੋ ਗਿਆ, ਦਿਸ ਇਜ਼ ਕੈਮਰਾ। ਤੇ ਇਹ ਸਾਡੇ ਕੋਲ ਲਾਈਟ ਹੈ। ਤੇ ਤੁਸੀਂ ਦੇਖ ਸਕਦੇ ਹੋ ਮੇਨ ਫੀਚਰਸ ਕੀ ਹੈ। ਫ੍ਰੀ ਸੌਫਟਵੇਅਰ ਹੈ, ਕੋਈ ਵੀ ਚੀਜ਼ ਐਂਟਰ ਕਰ ਸਕਦੇ ਹਾਂ, ਮਾਡਲਿੰਗ ਕਰ ਸਕਦੇ ਹਾਂ, ਸਕਲਪਚਿੰਗ, ਐਨੀਮੇਸ਼ਨ। ਸਭ ਤੋਂ ਮੇਨ ਗੱਲ ਹੈਗੀ ਹੈ ਫ੍ਰੀ ਟੂ ਯੂਜ਼, ਫ੍ਰੀ ਟੂ ਸ਼ੇਅਰ, ਫ੍ਰੀ ਟੂ ਚੇਂਜ ਐਂਡ ਫ੍ਰੀ ਟੂ ਸੈਲ ਯੂਰ ਵਰਕ।